इतना वड्डा मजमा इस तरह भी वेख के दिल खुश होंदा वे थोड़ा एतमाद साड़ा वद्दा वे सर ये अजीब माहौल इंतखाब होंदे पे ने जो ये सोच सकते हैं पीटीआई के खिलाफ करते पे लेकिन एक चीज तुसी वेखो जिथे भी तुसी चकवाल दा वेख लो पीटीआई दा वर्कर अपनी जगह बिल्कुल इंजे खलिया बिल्कुल कायम है। ऐ जिहड़े फोन शो आउंदे ऐ हुण जिहड़ा मैं हट के गया उस एक साडा साथी है उत्ते चकवाल है कि मुझे फलाने फलाने आप फोन किया मैं क्या मैं जलसे तो बाद वो करना सारे सारे पे कर दें लेकिन उससे फर्क कोई नहीं पा पाता हरासा करने की कोशिश की जा रही है लेकिन जलसे भी हो रहे हैं सब कुछ हो रहे हैं और चकवाल दी जेड़ी साड़ी कैंपेन है वो बड़ी जोरों शोर नाल असा की है हुण तां असीं आखिरी मरले च पहुंच गए आखिरी अठ नौ दिन दस दिन रह गए लेकिन पहले दिन तो असा बिल्कुल खोलिया लेकिन पीटीआई नूं रोकण दी जेड़ी कोशिश कर रहे हैं ਇਹ ਵੇਖੋ ਤੁਸੀਂ ਸਾਰਿਆਂ ਤੋਂ ਵੱਡੀ ਜਮਾਤ ਮੁਲਕ ਦੀ ਸਾਰਿਆਂ ਤੋਂ ਮਕਬੂਲ ਲੀਡਰ ਇਸ ਮੁਲਕ ਦਾ ਔਰ ਉਸਨੂੰ ਕਿ ਨਹੀਂ ਜੀ ਅਸਾਂ ਇੱਕ ਪਾਸੇ ਰੱਖਣਾ ਹੈ ਇੱਕ ਕੋਨੇ 'ਚ ਰੱਖਣਾ ਜੇਲ੍ਹ 'ਚ ਰੱਖਣਾ ਪਰਚੇ ਕਰਨੇ ਆਖਰ ਤੁਸੀਂ ਮਤਲਬ ਇਸ ਦਾ ਮਕਸਦ ਕੀ ਹੈ ਕਰਨ ਦਾ ਮਸਾਇਲ 'ਚ ਘਿਰਿਆ ਮੁਲਕ ਹੈ ਕੋਈ ਸ਼ਾਇਦ ਠੀਕ ਨਹੀਂ ਪੀ ਚੱਲਦੀ ਜਿਹੜੀ ਮਈਸ਼ਤ ਦੀ ਹਾਲਤ ਹੈ ਇਤਨੀ ਖਰਾਬ ਹੈ जब तक एक मजबूत हकूमत जिस पिछे अवाम खलोती हो गए वह ना आवे तुसी मुश्किल फैसले ले ना सकते इन्हां कोलो चाहे तुसी निगरान आखो या निगराना दे निगरान आखो इन्हां दे कोलो मामलात नहीं सुलझे गए पिछले जो 18 माह दा असां वेख्या वे इन्हां मुल्क दा इंच तरीके नाल हालात नूं खराब कीता मिसमैनेज कीता इन्हां कोल कुछ ना होया इंजे तुसी फिर चलाई रहना इसी तरीके नाल और यह जड़ी गैर फितरी किस्म की सियासी बंदोबस्त है यही तुसा चलाना मैं इंज होर तुसी कर सो मुल्क के हालात होर खराब हो सन पीटीआई 8 फरवरी भी उन्हां दी काविश है कि जी किसी ना किसी तरीके नाल पीटीआई दा वोट उस पासे ना बन जाए जिथे लोग पाना चाहते लेकिन उसकी उन्होंने इस भी नाकामी हो सी पिछले साल पंजाब इन्हें जिमनी इंतखाबात कराए 20 सीटा तो 16 उत्ते इन्हों मार पई है सारी कोशिश इन्हें लाहौर की है लेकिन इन्हों को नहीं सामिया गया है अज लीडर जड़ा इस जमात द जेल बैठे है पर वो कोई कॉल देता वै सब कुछ है सारा तो मुअसर सियासी कुवत पाकिस्तान एक जमात है और उसका लीडर है और ये मजमूम हथकंडे हैं और ये इन्हान कौन इन्हान को दर्स दे कौन इन्हान आख है कि पहले भी ए जे चीजा ए जी कार्रवाइया नाल मुल्क है नुकसान पहुंचे 76 साल साड़ी तारीख है अद्धा मुल्क असी गवा बैठे हैं 70 च भी इंजे आया एक वड्डी जमात का रस्ता रोकने की कोशिश की गई उसका की नतीजा निकलिया है साडे बंगाली भरा अपनी जिंदगियां गुजारन लग पे हुण जिहड़ा वै मैं हुण की दसा कि दहशतगर्दी की सूरत हाल है बलूचिस्तान की सूरत हाल है इत्थे की लोग आदे इन्हां दी गल्लां कोई नहीं पिया सुनदा जो कुछ करना चाहते असी टेलीविजन उत्ते आ उस तो उत्थे सना दे है मतलब ताकीद आई बाकायदा इमरान खान का नाँ नहीं लेना पीटीआई का नाँ नहीं लेना तो असी घुमा फिरा के वो इशारतन असी गल करते पर ये चीज़ा करन नाल फिर वही सवाल तुसी की हासिल करना चाहते हो की उस नाल हो जिस तरीके नाल थाड़िया नूं इस्तेमाल कर पुलिस सेना परेशान कर छोड़े जिहड़ा पुलिस डाले गिन गिन के
ਆਉਂਦੀ ਹੈ ਜਾਂ ਫੋਨ ਕਰਦੀ ਹੈ ਕਿ ਜੇ ਜਲਸਾ ਨਾ ਕਰੋ, ਇਹ ਨਾ ਕਰੋ, ਉਹ ਆਪਣੇ ਕੰਮ ਤੋਂ ਹਟ ਕੇ ਇਹ ਸਾਰਾ ਕੁਝ ਕਰਦੇ ਪਏ। ਲੇਕਿਨ ਜਮਾਤ ਸਾਡੀ ਕਾਇਮ ਹੈ। ਚਕਵਾਲ ਦੀ ਬੜੀ ਮੈਂ ਅਕਸਰ ਬਹੁਤ ਅੱਛੀ ਸੂਰਤ ਹਾਲ ਹੈ ਕਿ ਜਿਤਨੀ ਤਨਜ਼ੀਮ ਹੈ, ਜਿਤਨੇ ਵਰਕਰਸ ਹਨ, ਜਿਤਨੀ ਹੋਰ ਆਮ ਆਵਾਮ ਵੀ ਜਿਹੜੀ ਹੈ, ਉਸ 'ਤੇ ਵੀ ਹਮਦਰਦੀਆਂ ਇਸ ਵੇਲੇ। ਜਿਹੜਾ ਸਿਆਸੀ ਵਰਕਰ ਨਹੀਂ ਵੀ ਹੈ, ਉਸ 'ਤੇ ਵੀ ਹਮਦਰਦੀਆਂ PTI ਨਾਲ ਕਿ ਜੀ ਇਹ ਇਸ ਇਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ, ਇਹਨਾਂ ਨਾਲ ਜ਼ੁਲਮ ਹੋ ਰਿਹਾ ਹੈ। ਔਰ ਜਿਹੜੀ ਸ਼ਖਸੀਅਤ ਹੈ ਲੀਡਰ ਦੀ, PTI ਦੇ ਚੇਅਰਮੈਨ ਦੀ ਜਾਂ ਬਾਨੀ ਚੇਅਰਮੈਨ ਦੀ, ਉਸ ਦੀ ਸ਼ਖਸੀਅਤ ਤੋਂ ਕੌਣ ਇਨਕਾਰ ਕਰ ਸਕਦਾ ਹੈ? ਆਪਣੇ ਆਪਣੇ ਮੈਦਾਨਾਂ 'ਚ ਉਹਨਾਂ ਹਰ ਚੀਜ਼ ਨੂੰ ਫਤਿਹ ਕੀਤਾ, ਅਤੇ ਇਹ ਹੁਣ ਸਾਨੂੰ ਮੌਕਾ ਮਿਲ ਰਿਹਾ 8 ਤਾਰੀਖ ਦਾ, ਚਾਹੇ ਸੂਬਾਈ ਕੈਂਡੀਡੇਟ ਹੋਣ ਹਕੀਮ ਨਿਸਾਰ ਸਾਹਿਬ ਜਾਂ ਉੱਤੇ ਇਮਰਾਨ ਖਾਨ ਵਾਸਤੇ, ਸਿਰਫ ਇਮਰਾਨ ਖਾਨ ਵਾਸਤੇ ਨਹੀਂ, ਇਸ ਮੁਲਕ ਦੀ ਬਿਹਤਰੀ ਵਾਸਤੇ, ਭਲਾਈ ਵਾਸਤੇ। ਸਾਡੀ ਵੇਖੋ, ਸਾਡੀ ਮੈਡੀ ਉਮਰ ਦੇ ਆਦਮੀ ਜਿਹੜੇ ਹਨ, ਅਸਾਂ ਬਹੁਤ ਕੁਛ ਅਸੀਂ ਵੇਖ ਚੁੱਕੇ ਹਾਂ। ਅਸੀਂ ਆਪਣੀ ਜ਼ਿੰਦਗੀ ਦੇ ਡੀਗਰ ਉੱਤੇ, ਡੀਗਰ ਤੋਂ ਵੀ ਸ਼ਾਇਦ ਅਸੀਂ ਵੱਧ ਗਏ, ਔਰ ਅਸਾਂ ਇਸ ਮੁਲਕ 'ਚ ਬੜੀ ਬੜੀ ਤਬਦੀਲੀਆਂ ਵੇਖੀਆਂ, ਔਰ ਅੱਛੀ ਤਬਦੀਲੀਆਂ ਨਹੀਂ ਵੇਖੀਆਂ। ਅਸੀਂ ਜਿਸਲੇ ਥੋੜ੍ਹੇ ਜਵਾਨ ਨਾ ਉਸ, ਅਸੀਂ ਆਦੇ ਉਸ ਨਹੀਂ, ਇਸ ਮੁਲਕ ਮੇ ਜਮਹੂਰੀਅਤ ਆਏਗੀ, ਜਮਹੂਰੀਅਤ ਕੀ ਫਤਿਹ ਹੋਗੀ। ਜਿਸਲੇ ਜ਼ਿਆਉਲਗ ਦਾ ਦੌਰ ਆਇਆ, ਜ਼ਿਆਉਲਗ ਦੇ ਦੌਰੇ 'ਚ ਅਸੀਂ ਜਵਾਨ ਤਾਂ ਵੀ ਪੋਲੀਟਿਕਸ 'ਚ ਹੁੰਦੇ, ਅਸੀਂ ਮਾਯੂਸ ਕਦੀ ਨਾ ਸੋਏ। ਹੌਸਲੇ ਸਾਡੇ ਜਵਾਨ ਰਹਿੰਦੇ ਆ, ਕਿਉਂਕਿ ਸਾਨੂੰ ਇਹ ਯਕੀਨ ਆਇਆ ਕਿ ਨਹੀਂ, ਅਗਰ ਅੰਧੇਰੀ ਰਾਤ ਹੈ ਤਾਂ ਸੁਬੋ ਵੀ ਹੋਗੀ, ਸੂਰਜ ਤਲੂ ਹੋਗਾ। ਔਰ ਅਸੀਂ ਸਮਝਦੇ ਹਾਂ ਉਸ ਮਹਿੰਡੀ ਉਮਰ ਦੇ ਆਦਮੀ ਕਿ ਨਹੀਂ ਨਹੀਂ, ਜਮਹੂਰੀਅਤ ਮਜ਼ਬੂਤ ਬੁਨਿਆਦਾਂ ਉੱਤੇ ਉਸ, ਲੇਕਿਨ ਉਹ ਕਿਹੜੀ ਸੁਬੋ ਤਲੂ ਹੋਣੀ ਆਈ, ਪਤਾ ਨਹੀਂ ਉਸ ਤੋਂ ਬਾਅਦ ਕੀ ਹੁੰਦਾ ਰਿਹਾ ਇੱਥੇ। ਅਤੇ ਹੁਣ ਜਿਹੜੀ ਹੈ, ਹੁਣ ਦਿਲ 'ਚ ਜਿਸਲੇ ਵੇਖੀਦਾ ਇਸ ਉਮਰ 'ਚ ਆ ਕੇ, ਫਿਰ ਮਾਯੂਸੀ ਹੁੰਦੀ ਹੈ ਕਿ ਇਹ ਇਸ ਮੁਲਕ ਦਾ ਮੁਸਤਕਬਿਲ ਨਾਇਆ ਹੋਣਾ ਚਾਹੀਦਾ। ਸੰਨ 47 ਅਸੀਂ ਬਥੇਰੇ ਏਸ਼ੀਆ ਦੇ ਮੁਲਕਾਂ ਨਾਲੋਂ ਅਸੀਂ, ਸਾਡੀ ਪੁਜ਼ੀਸ਼ਨ ਚੰਗੀ ਆਈ। ਸੰਨ 47 ਪੂਰੇ ਏਸ਼ੀਆ 'ਚ ਸਿਰਫ ਦੋ ਜਮਹੂਰੀਅਤਾਂ ਆਈਆਂ, ਇੱਕ ਹਿੰਦੁਸਤਾਨ, ਇੱਕ ਪਾਕਿਸਤਾਨ। ਸ਼੍ਰੀਲੰਕਾ ਬਾਅਦ 'ਚ, ਮਲੇਸ਼ੀਆ ਵਗੈਰਾ ਦਾ ਕੋਈ ਨਾਮੋ ਨਿਸ਼ਾਨ ਨਾ ਆਇਆ। ਜਨੂਬੀ ਕੋਰੀਆ, ਜਿਸ ਦਾ ਹੁਣ ਵੀਜ਼ਾ ਸੋਨੇ ਦੀ ਕੁੰਜੀ ਸਮਝੀ ਪੈਂਦੀ ਹੈ, ਉਸ ਦੀ ਹਾਲਤ ਕੋਈ ਨਾ, ਵਜੂਦ ਨਾ ਆਇਆ ਉਹਨਾਂ ਦੀ। ਆਪਸ 'ਚ ਸ਼ੁਮਾਲੀ ਔਰ ਜਨੂਬੀ ਕੋਰੀਆ ਦੀ ਲੜਾਈ ਹੋਣੀ ਹੈ, ਜਿਹੜੀ ਇਤਨੀ ਤਬਾਹਕੁਨ ਆਈ 3 ਸਾਲ। ਚੀਨ ਜਿਹੜਾ ਹੁਣ ਸਾਡਾ ਦੋਸਤ, ਔਰ ਅਸੀਂ ਉਸ 'ਤੇ ਉਹ ਕਰਜ਼ੇ ਸਨ, ਚੀਨ ਤੋਂ ਨਾ ਮਿਲਣ ਤਾਂ ਸਾਡਾ ਮੁਲਕ ਚੱਲੇ ਨਾ, ਸਾਡਾ ਕਰਜ਼ ਇਤਨਾ ਜ਼ਿਆਦਾ ਹੋ ਗਿਆ, ਉਸ ਦਾ ਸੂਦ ਇਤਨਾ ਜ਼ਿਆਦਾ ਹੈ, ਸਾਡਾ ਜਿਹੜਾ ਬੈਰੂਨੀ ਕਰਜ਼ ਹੈ ਉਸਦਾ ਸੂਦ ਇਤਨਾ ਜ਼ਿਆਦਾ ਹੈ, ਜਿਹੜਾ ਅਸੀਂ ਆਪਣੀ ਕੌਮੀ ਆਮਦਨੀ ਤੋਂ ਪੂਰਾ ਨਾ ਕਰ ਸਕਦੇ। ਸੂਦ ਪੂਰਾ ਕਰਨ ਵਾਸਤੇ ਸਾਨੂੰ ਹੋਰ ਉਧਾਰ ਲੈਣਾ ਪੈਂਦਾ। ਦੁਨੀਆ ਦੇ ਮਮਾਲਕ ਸਾਡੀ ਸ਼ਕਲਾਂ ਵੇਖ ਕੇ ਤੰਗ ਆ ਗਏ, ਦੂਰੋਂ ਆਉਂਦੇ ਨੇ, ਕਹਿੰਦੇ ਉਹ ਭਿਖਾਰੀ ਆ ਗਏ। ਸਾਡਾ ਕੌਮੀ ਨਿਸ਼ਾਨ ਉਹ ਕਸ਼ਕੋਲ ਬਣ ਗਿਆ। ਮੁੜ ਮੁੜ ਕੇ 3 ਮੁਲਕ ਰਹਿ ਗਏ ਜਿੱਥੋਂ ਸਾਨੂੰ ਉਮੀਦ ਹੁੰਦੀ ਹੈ ਕੋਈ ਖੈਰਾਤ ਮਿਲ ਪਿਆ ਸੀ, UAE, ਅਬੂਧਾਬੀ ਜਿਹੜਾ, ਸਾਊਦੀ ਅਰਬ ਔਰ ਚੀਨ। ਇਮਰਾਨ ਖਾਨ ਦਾ ਕੀ ਗੁਨਾਹ ਹੈ? ਆਹਦਾ ਯਾਰ, ਇਸ ਹਾਲਤ 'ਚੋਂ ਨਿਕਲੋ, ਕੋਈ ਆਪਣੇ 'ਚ ਹਿੰਮਤ ਪੈਦਾ ਕਰੋ, ਖੁਦਦਾਰੀ ਪੈਦਾ ਕਰੋ। ਹਰ ਚੀਜ਼ ਦੇ ਸਾਹਮਣੇ, ਹਰ ਹੁਕਮ ਜਿਹੜਾ ਬਾਹਰੋਂ ਆਵੇ ਉਸ ਦੇ ਸਾਹਮਣੇ ਤਾਬੇ ਨਹੀਂ ਹੋਣਾ ਚਾਹੀਦਾ, ਸਾਰਾ ਆਪਣਾ ਝੁਕਾਉਣਾ ਨਹੀਂ ਚਾਹੀਦਾ। ਇਹ ਹੀ ਉਸਦਾ ਗੁਨਾਹ ਹੈ, ਇਸੇ ਵਾਸਤੇ ਉਸਨੂੰ ਸਜ਼ਾ ਮਿਲ ਰਹੀ ਹੈ ਕਿ ਨਹੀਂ, ਇਹ ਜੀ ਗੱਲਾਂ ਕਿਉਂ ਕਰਦਾ ਆ? ਤੁਸੀਂ ਵੇਖੋ ਆ, ਜਿਸ ਲਬਾਰ ਵਹਿੰਦਾ ਆ ਟਰੰਪ ਔਰ ਉਸਦੀ ਬੇਗਮ, ਜਿਹੜੀ ਬੜੀ ਸਮਾਰਟ ਖਾਤੂਨ ਹੈ, ਲੇਕਿਨ ਉਹ ਸਾਡਾ ਪ੍ਰਾਈਮ ਮਿਨਿਸਟਰ ਹੁੰਦਾ ਹੈ ਤਾਂ ਮੁਕਾਬਲੇ ਦੀ ਜੋੜੀ ਲੱਗਦੀ।